इस समय की बड़ी अपडेट आपको कालू चक से साझी करते हुए, जिस तरह से अवतार सिंह की जान जो है वो ली गई है, उसके चलते पर वार द्वारा आज नेशनल हाईवे जो है उसे बंद कर दिया गया है। कहीं ना कहीं जिस तरह से पुलिस प्रशासन की लापरवाही के कारण जो है एक बड़ा हादसा जो है वो हुआ है, उसके चलते हुए आज पुलिस के खिलाफ और साथ ही प्रशासन के खिलाफ जो है लोग जो है सड़कों पर उतरे हैं। इस जोर जुलम की टक्कर में ये अगला संघर्ष हमारा नारा है, इस जोर जुलम की टक्कर में संघर्ष हमारा नारा है, जोर जुलम की टक्कर में संघर्ष हमारा नारा है। सकते हैं चारों तरफ से जो रोड है उसे बंद कर दिया गया है, यानी कि इंसाफ की मांग में परिवार जो है वो इस समय सड़कों पर उतरा है। जिस तरह से जमीन को लेकर ये विवाद सामने आया, हालांकि पुलिस द्वारा पीएसए जो है वो गोले छापे लगाया है, दो लोगों को इसमें गिरफ्तार किया और उसके साथ साथ पुलिस के एक एसआई को जो है वो सस्पेंड भी किया है। क्या इस सस्पेंशन काफी है? क्या हर बार पुलिस जो सस्पेंशन करती है वो काफी रहता है? कि आखिरकार अगर पुलिस चाहती तो उस समय इस जितने भी हालात थे उसे बदला जा सकता था, मगर कहीं ना कहीं मौका जो है वो नहीं संभाला गया, जिसके चलते एक युवक जो है वो अब इस दुनिया में नहीं है और परिवार जो है यहाँ इंसाफ के लिए आया हुआ। इस टाइम मेरे फादर साहब का मदर का ब्रदर का फोन जोड़ा आ एक हो गया लै गए ना, ब्रदर के फोन के सारिया वीडियो ऑडियो उन्हें कीतिया ने, जिद मैनुपलेन हो रही है, ये हैक किया गया वह फोन जिद चू वीडियो डिलीट हो रही ने, उन्होंने कुछ वीडियो उन्होंने वाइफ के फोन च न्यूजीलैंड बैकअप हो रही सी जो ने भेजिया ने। मैं फोन इस टाइम मैं स्विच ऑफ किया क्योंकि कुछ वीडियो मेरे फोन चू भी राइट अवे डिलीट हो हैकरस ने, कुछ भी करा सकते हैं, लखड़ा करोड़ा रुपया ये जड़े ने दे रहे हैं। ये जमीन जिस दिन अं लई है उस दिन कोटिया के भाई जमीन का मुल नहीं है, जंगल हा सारा सारा जंगल पत्थर है। मैं मेरे प्यो ने मेरे भरा ने मामे चाचे मिल गए ही हत्थां नाल पत्थर चुक गया तो मिट्टी बनाई है। अज जमीन का मुल इन्ना हो गया कि ये कहें कि जे भैन चो बंदा भी एक मर जाएगा कोई गल नहीं, जजा वकीलों को करोड़ दे देंगे तो दो करोड़ अं खा लेंगे। ये सिचुएशन इस स्टेट की चल रही है। मैं चार साल तो एप्लीकेशन पा रहा, मेरी पहली एप्लीकेशन जो इन्होंने जमीन हड़पनी शुरू की है 19 दे विच, ये कागजां च की कर रहे सानू कुछ नहीं पता, क्योंकि जब तक बंदा ग्राउंड ते नहीं आएगा सानू की पता की हो रहा। 2020 दे विच DIG नू एप्लीकेशन भीम सिंह तुली सी अपर उन्होंने दे आया, इन्होंने मेरे साढ़े उत्थे दरवाजे ते अज भी लिखा पिया, मीडिया जाके चेक कर सकती है, फिक्का हो गया कि सरदारा तेरी मौत आई दी है। मैं एप्लीकेशन लैके भीम सिंह तुली कोल गया, उन्हें कहा क्योंकि मेरे फादर साहब आर्मी रिटायर होए ने 23 पंजाब रेजीमेंट लौंगे वाला, वो कहते भीम सिंह तुली साहब ने कहा DIG ने, वो कहते साहब तुम देश लिए बहुत कुछ किया, मैं की कर सकता दसो, अं दसिया सिनारियो, कहते कि गंदे बंदे को तो घुस गए नाल दे दफ्तर च, देखो मेरे CID इस बंदे दी टॉप से फोटो लगी है। उन्होंने उस टाइम वो SSP नू मार्क की एप्लीकेशन बाय हैंड ही, वो एप्लीकेशन लैके जिहड़ा SSP को गए हैं, SSP ने भी यो कहा कि कहड़े गंदे बंदे को फसे हो, उन्होंने मार्क की एप्लीकेशन गंगयाल थाने एप्लीकेशन जी है उन्होंने भेजी। दूए दिन चौकी अफसर उस टाइम रोहित गांधी सीगा, गंगयाल थाने का अफसर सीगा उस टाइम रघुवीर चौधरी, रोहित गांधी ने सद्या सानू, मेरे फादर साहब मैं तो मेरा चाचा गए, इन्होंने परशोत्तम और सदे
ਅੰਦਰ ਰੋਹਿਤ ਗਾਂਧੀ ਜਿਹੜਾ ਪੁਲਿਸ ਵਾਲਾ ਉਹਦੇ ਦਫ਼ਤਰ ਦੇ ਵਿੱਚ ਬਹਿ ਕੇ ਪੁਰਸ਼ੋਤਮ ਨੇ ਮੇਰੇ ਫਾਦਰ ਸਾਹਿਬ ਨੂੰ ਗਾਲਾਂ ਕੱਢੀਆਂ, ਰੋਹਿਤ ਗਾਂਧੀ ਕੁਛ ਨਹੀਂ ਬੋਲਿਆ। ਉਸ ਟਾਈਮ ਜਿਹੜਾ ਮੁਨਸ਼ੀ ਆ ਉਹ ਬੋਲਿਆ, ਕਹਿੰਦਾ ਇਹ ਚੁੱਪ ਕਰਕੇ ਬਹਿ, ਤੇਰੀ ਗਾਲਾਂ ਕੱਢਣ ਦੀ ਜਗ੍ਹਾ ਨਹੀਂ, ਇੱਥੋਂ ਬਾਹਰ ਨਿਕਲ ਗਿਆ। ਲੇਕਿਨ ਰੋਹਿਤ ਗਾਂਧੀ ਨਹੀਂ ਬੋਲਿਆ ਉਹ ਬੰਦੇ। ਉਹਨਾਂ ਤੋਂ ਬਾਅਦ ਦੂਏ ਦਿਨ ਰੋਹਿਤ ਗਾਂਧੀ ਨੇ ਮੇਰੇ ਕੋਲ ਡਾਕੂਮੈਂਟ ਮੰਗਾਏ, ਮੈਂ ਡਾਕੂਮੈਂਟ ਰਜਿਸਟਰੀਆਂ ਲੈ ਕੇ ਗਿਆ ਸਾਰਾ ਕੁਛ। ਅਤੇ ਮੈਨੂੰ ਰੋਹਿਤ ਗਾਂਧੀ ਕਹਿੰਦਾ ਉਹ ਬੰਦੇ ਬੜੇ ਗਲਤ ਨੇ, ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਰਹੇ ਹੋ, ਚੁੱਪ ਚਾਪ ਸਾਈਡ 'ਤੇ ਹੋ ਜਾਓ। ਮੈਂ ਕਿਹਾ ਜਨਾਬ ਬੰਦੇ ਸਾਰੇ ਜਿਹੜੇ ਨੇ ਸਹੀ ਨਹੀਂ ਹੁੰਦੇ, ਗਲਤ ਜਿਹੜਾ ਹਰ ਕੋਈ ਹੋ ਸਕਦਾ, ਲੇਕਿਨ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ, ਅਸੀਂ ਤਾਂ ਕਾਨੂੰਨ 'ਤੇ ਚੱਲੇ ਦੇ, ਅਸੀਂ ਇਹ ਕਹਿ ਕੇ ਆ ਗਏ। ਉਸ ਤੋਂ ਬਾਅਦ ਉਹ ਸਾਨੂੰ ਇਹ ਖਬਰ ਉਹਨਾਂ ਦਿੱਤੀ, ਕਹਿੰਦਾ ਮੈਂ ਨਿਸ਼ਾਨਦੇਹੀ ਦੀ ਜਿਹੜੀ ਐਪਲੀਕੇਸ਼ਨ ਭੇਜੀ ਹੈ ਪਟਵਾਰੀ ਦੇ, ਨਿਸ਼ਾਨਦੇਹੀ ਦੀ ਐਪਲੀਕੇਸ਼ਨ ਗਈ ਰੈਵਨਿਊ ਮਹਿਕਮੇ 'ਚ। ਤਿੰਨ ਵਾਰੀ ਰੈਵਨਿਊ ਮਹਿਕਮੇ ਨੇ ਬੁਲਾਏ ਨੇ ਪੁਰਸ਼ੋਤਮ ਐਂਡ ਪਾਰਟੀ, ਬਿਲਕੁਲ ਨਹੀਂ ਆਏ। ਤੀਜੀ ਵਾਰੀ ਇਹਨੇ ਪੁਰਸ਼ੋਤਮ ਨੇ ਕੋਈ ਬੰਦਾ ਭੇਜਿਆ, ਇਹਦਾ ਚਾਚਾ ਕਿ ਕੀ ਹੈ, ਭਤੀਜਾ ਇਹਦਾ ਦੀਪਕ ਚੇਬੂ ਦਾ ਨਾਂ ਹੈ, ਦੀਪਕ ਚੇਬ, ਮੈਂ ਤੁਹਾਨੂੰ ਵੀਡੀਓ ਦੱਸਾਂਗਾ, ਮੇਰੇ ਕੋਲ ਹੋਏਗੀ, ਸ਼ਾਇਦ ਤੁਸੀਂ ਜਾਣਦੇ ਹੋ। ਉਹ ਕਹਿੰਦਾ ਮਹਾਰਾਜ ਅਸੀਂ ਜਗ੍ਹਾ ਖਰੀਦੀ ਆ, ਮੋਦੀ ਗੁਰੂ ਲੈ ਕੇ ਖਰੀਦੀ ਆ, ਸਾਨੂੰ ਨਹੀਂ ਪਤਾ ਜੇ ਵੋ ਹੈ, ਅਸੀਂ ਪੈਸੇ ਵਾਪਸ ਲੈ ਲਾਂਗੇ ਮੋਦੀ ਗੁਰੂ, ਮੇਰਾ ਚਾਚਾ ਪੁਰਸ਼ੋਤਮ। ਚਲੋ ਜੀ, ਉਹ ਵੀ ਗੱਲ ਗਈ। ਉਸ ਤੋਂ ਬਾਅਦ ਫਿਰ ਜਿਹੜਾ ਆ ਨਿਸ਼ਾਨਦੇਹੀ ਲਈ ਆਏ, ਇਹ ਆਏ ਨਹੀਂ ਤਾਂ ਨੈਬ ਤਹਿਸੀਲਦਾਰ ਨੇ ਨਿਸ਼ਾਨਦੇਹੀ ਸਿੰਗਲ ਹੱਟੀ ਕੀਤੀ, ਕਿਉਂ ਪਾਰਟੀ ਆਉਂਦੀ ਨਹੀਂ। ਜਿੱਲਾ ਅਸੀਂ ਕੰਮ ਕਰਨ ਲੱਗੇ, ਉੱਲਾ ਇਹ ਵਿੱਚ ਬਦਮਾਸ਼ ਲੈ ਕੇ ਆ ਜਾਂਦਾ, ਠੀਕ ਹੈ। ਇੱਥੇ ਕਾਫੀ ਮੇਰੇ ਜਿਹੜੇ ਨੇ ਚਾਚੇ ਤਾਏ ਫੈਮਿਲੀ ਦੇ ਮੈਂਬਰ ਸਾਰੇ ਇੱਥੇ ਰਹਿੰਦੇ ਨੇ, ਉੱਥੇ ਮੌਜੂਦ ਸੀਗੇ, ਠੀਕ ਹੈ, ਕਿ ਲੜਾਈ ਨਾ ਹੋਵੇ। ਉਸ ਤੋਂ ਬਾਵਜੂਦ ਇਹਨਾਂ ਨੇ ਇਹੋ ਕੰਮ ਕੀਤਾ ਕਿ ਅਪਰੂ ਪ੍ਰੈਸ਼ਰ ਪਵਾਇਆ ਨਿਸ਼ਾਨਦੇਹੀ ਜਿਹੜੀ, ਉਹੀ ਨਿਸ਼ਾਨਦੇਹੀ 'ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ। ਸਾਡੀ ਜ਼ਮੀਨ 2004 ਨੂੰ ਅਸੀਂ ਕਿੰਨੀ ਵਾਰੀ ਨਿਸ਼ਾਨਦੇਹੀ ਕਰਾਵਾਂਗੇ, ਪਿਛਲੇ 4 ਸਾਲਾਂ ਦੇ ਵਿੱਚ ਔਰ ਪਿਛਲੇ 3 ਸਾਲਾਂ 'ਚ 4 ਵਾਰੀ ਨਿਸ਼ਾਨਦੇਹੀ ਹੋ ਚੁੱਕੀ ਹੈ, ਜਿਹਦੀ ਕਿ ਮਹਿਕਮਾ ਸਾਨੂੰ ਰਿਪੋਰਟ ਨਹੀਂ ਦੇਣ ਦਿੰਦਾ। ਇੱਕ ਵਾਰੀ ਕੰਮ ਲੱਗੇ ਤਾਂ ਰਘਵੀਰ ਚੌਧਰੀ SHO ਕੀ ਲੈ ਗਏ, ਇਹ ਜਿਹੜਾ ਪੁਰਸ਼ੋਤਮ ਆ ਗਿਆ, ਰਘਵੀਰ ਚੌਧਰੀ ਨੇ ਮੌਕੇ 'ਤੇ ਕਿਹਾ ਬਲਵੀਰ ਸਿੰਘ ਕੰਮ ਕਿਉਂ ਲਿਆ, ਉਹਨੇ ਕਿਹਾ ਭਾਈ, ਬਲਵੀਰ ਸਿੰਘ ਨੇ ਕਿਹਾ ਮੈਨੂੰ ਜਿਹੜਾ ਹੈ ਨਿਸ਼ਾਨਦੇਹੀ ਕਰਕੇ ਦੇ ਗਿਆ ਬੰਦਾ, ਅਤੇ ਇਸ ਕਰਕੇ ਉਹਨੇ ਫੋਨ ਕੀਤਾ ਨੈਬ ਨੂੰ, ਮੌਕੇ 'ਤੇ ਨੈਬ ਸੀਗਾ, ਨੈਬ ਨੇ ਕਿਹਾ ਭਾਈ ਮੈਂ ਕੰਮ ਲਵਾਇਆ, ਕੰਮ ਚੱਲਦਾ ਰਿਹਾ। ਪੁਰਸ਼ੋਤਮ ਕਹਿੰਦਾ ਮੇਰੇ 'ਚ ਦਮ ਹੈ, ਮੈਂ ਤੈਨੂੰ ਰੋਕ ਕੇ ਕੰਮ ਦਿਖਾਉਂਦਾ। 3 ਘੰਟੇ ਬਾਅਦ ਸੇਮ ਨੈਬ ਨੇ ਬਲਵੀਰ ਸਿੰਘ ਨੂੰ ਫੋਨ ਕੀਤਾ, ਭਾਈ ਬਲਵੀਰ ਸਿੰਘ ਕੰਮ ਰੋਕ ਦੇ, ਮੇਰੇ 'ਤੇ ਪ੍ਰੈਸ਼ਰ ਹੈ, ਤਾਂ ਮੈਂ ਤੈਨੂੰ 2-3 ਦਿਨ ਬਾਅਦ ਜਿਹੜਾ ਨਿਸ਼ਾਨਦੇਹੀ ਦੇ ਡਾਕੂਮੈਂਟ ਦਿੰਦਾ, ਫਿਰ ਤੂੰ ਕੰਮ ਲੈ ਲਈ। ਉਹ ਦਿਨ ਅੱਜ ਤੱਕ ਨਹੀਂ ਆਇਆ। ਐਪਲੀਕੇਸ਼ਨਾਂ ਕਈ ਇਸ ਥਾਣੇ ਦੇ ਵਿੱਚ ਜਿਹੜੀਆਂ ਨੇ ਉਹ ਗੈਬ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਇਹਨਾਂ ਨੇ ਰਿਸੀਵਿੰਗ ਸਾਨੂੰ ਇੰਨੀ ਦਿੱਤੀ ਆ, ਉਹ ਗੈਬ ਨੇ, ਜਿਹਦੀ ਰਿਸੀਵਿੰਗ ਮੇਰੇ ਫਾਦਰ ਸਾਹਿਬ ਨੇ ਸਾਂਭ ਲਈ, ਉਹ ਚਲੇ ਦੀਆਂ ਨੇ। ਉਹ ਮੇਰੇ ਕੋਲ ਰਿਕਾਰਡ ਸਾਂਭਿਆ ਪਿਆ, ਮੈਂ ਮੀਡੀਆ ਨੂੰ ਪ੍ਰੋਪਰ ਹਰ ਇੱਕ ਡਾਕੂਮੈਂਟ ਦਿਖਾਵਾਂਗਾ, ਰਜਿਸਟਰੀ 2004 ਤੋਂ ਲੈ ਗਿਆ ਅੱਜ ਤੱਕ, ਮੈਂ ਜਿੰਨੀਆਂ ਗ੍ਰੀਵੈਂਸਿਸ ਪਾਈਆਂ ਨੇ ਉਹਦੇ ਜਵਾਬ ਕੀ ਆਉਂਦੇ ਨੇ, ਸਾਰੀਆਂ ਥੱਲੇ ਆ ਕੇ ਡੈਡ ਹੋ ਜਾਂਦੀਆਂ ਨੇ, ਪਲੀਜ਼ ਡੈਡ ਕਰ ਦਿੰਦੀ ਅੱਗੇ ਕੋਈ ਨਹੀਂ। ਔਰ ਅਨਫੋਰਚੁਨੇਟਲੀ PM ਸਾਹਿਬ ਨੇ ਰਸਤਾ ਵਧੀਆ ਬਣਾਇਆ, ਗ੍ਰੀਵੈਂਸ ਪਾਓ ਉਹ ਕਿਸੇ ਕਿਨਾਰੇ ਪੁੱਜੇ, ਲੇਕਿਨ ਜਿਲ੍ਹਾ ਉਹ ਥੱਲੇ ਪੁੱਜਦੀ ਹੈ ਡੈਡ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਡੈਡ ਹੋਣ ਤੋਂ ਬਾਅਦ ਜਿਲ੍ਹਾ ਉਹਨੂੰ ਰੀਇਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਨਹੀਂ ਹੁੰਦੀ, ਕਹਿੰਦੇ ਨਵੀਂ ਪਾਓ, ਠੀਕ ਹੈ, ਸਾਨੂੰ ਖਤਰਾ ਜਿਲ੍ਹਾ ਵੀ ਨਵੀਂ ਪਾਣੀ ਹੈ, ਫਿਰ ਉਹ ਕੰਮ ਹੋ ਜਾਂਦਾ। ਔਰ ਜਿਲ੍ਹਾ ਪਾਈਏ ਕਿਉਂਕਿ ਇੱਕ ਦੋ ਅਫਸਰ ਤਾਂ ਸਾਰੇ ਮਿਲੇ ਨਾ, ਇਹਨਾਂ ਦੇ ਕੰਮ ਮਿਕਸ ਕਰ ਗਏ, ਪਟਵਾਰੀ ਨੇ ਰਿਟਰਨ ਲਿਖ ਕੇ ਦਿੱਤਾ, ਉਹ ਦੱਸ ਦਿੱਤਾ ਮੈਂ, ਪਟਵਾਰੀ ਨੇ ਇਹਨਾਂ ਨੇ ਇਹ ਕੰਮ ਹੁਣ ਕੀਤਾ, ਕੋਰਟ ਦੇ ਆਰਡਰ ਵਕੀਲ ਸਾਹਿਬ ਨੇ ਕੰਟੈਂਪਟ ਲਾਈ ਹੋਈ ਹੈ SHO ਦੇ ਪੁਨੀਤ ਸ਼ਰਮਾ ਤੇ, ਠੀਕ ਹੈ ਨਾ, ਦੱਸ ਦਿੱਤਾ ਅੰਕਲ, ਉਹਨਾਂ ਨੇ ਕੰਟੈਂਪਟ ਲਾਈ ਹੋਈ ਹੈ ਕਿ ਆਰਡਰ ਕਿਉਂ ਨਹੀਂ ਫਲ ਗਏ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਬਲਵੀਰ ਸਿੰਘ ਤੇ 16 ਮਾਰਚ ਨੂੰ ਜਿਹੜੀ ਹੈ FIR ਲਾ ਕੇ
ਅਨੀਤਾ ਦੇਵੀ ਦੀ ਤਰਫੋਂ ਕਿ ਬਲਵੀਰ ਸਿੰਘ ਲੈਂਡ ਗ੍ਰੈਬ ਕਰ ਰਿਹਾ ਉਹਦੀ, ਸਾਰੀ ਮੀਡੀਆ ਮੈਂ ਕਹਿੰਦਾ ਸਾਰਾ ਹਿੰਦੁਸਤਾਨ ਜਾ ਕੇ ਦੇਖ ਲਵੇ, 7 ਮਰਲੇ ਦਾ 33 ਮਰਲੇ ਦਾ ਫਰਕ ਤੁਹਾਨੂੰ ਬਾਹਰੋਂ ਨਜ਼ਰ ਆਏਗਾ, ਤਾਂ ਜੇ ਉੱਥੇ ਕੋਈ 7 ਮਰਲੇ ਦਾ ਤੁਹਾਨੂੰ ਪਲਾਟ ਨਜ਼ਰ ਆ ਜਾਏ ਮੈਂ ਕਹਿੰਦਾ ਮੇਰਾ ਪਿਓ ਗਲਤ ਹੋ ਸਕਦਾ, ਠੀਕ ਹੈ ਜੀ, ਜਾ ਕੇ ਦੇਖ ਸਕਦੇ ਹਾਂ। ਇਹ ਕੰਮ ਇਹਨਾਂ ਨੇ ਕੀਤਾ, ਲਾ ਕੇ ਤਾਂ ਫਿਰ ਉੱਥੇ ਕਰਤੀ ਦੇ ਰਿਪੋਰਟ FIR ਲੌਂਚ ਕੀਤੀ, ਉਹਦੇ 'ਤੇ ਸੈਨ ਹੋਏ ਨੇ SHO ਦੇ, SSP ਦੇ ਹੈੱਡ ਕੋਂਸਟੇਬਲ ਸਾਰੇ ਸੈਨ ਕੀਤੇ ਨੇ, ਗਲਤ ਰਿਪੋਰਟ ਕਰ ਗਿਆ ਉਹ PM। ਮੈਂ ਇੰਨਾ ਆਉਣ ਤੋਂ ਬਾਅਦ PMO ਆਫਿਸ ਕਾਲ ਕਰਦਾ ਰਿਹਾ ਸਟੇਟਸ ਵਾਲੀ ਜਗ੍ਹਾ, ਜਨਾਬ ਸਾਡੀ ਜਾਨ ਨੂੰ ਖਤਰਾ ਕੁਛ ਹੋ ਨਹੀਂ ਰਿਹਾ। ਅਨਫੋਰਚੁਨੇਟਲੀ ਸਿਸਟਮ ਇੱਦਾਂ ਦਾ ਹੈ ਕਿ ਇੱਕ ਪ੍ਰਾਈਮ ਮਿਨਿਸਟਰ ਨੇ ਜੇ ਕੋਈ ਚੈਨਲ ਸ਼ੁਰੂ ਕੀਤਾ ਹੈ, ਠੀਕ ਹੈ ਨਾ, ਉਹਨੂੰ ਕਿਨਾਰੇ ਤੱਕ ਪੁੱਜਣ ਦੇਣ ਵਾਲੇ ਵਿੱਚ ਵਾਲੇ ਬੰਦੇ ਨੇ, ਉਹ ਇੱਕ ਨੰਬਰ ਤੋਂ ਦੂਜਾ ਨੰਬਰ ਦਿੰਦੇ ਆ ਜੀ। ਤੁਸੀਂ ਜੰਮੂ ਵਾਲੀ ਗਰੀਵੀਅਨ, ਜੰਮੂ ਦੀ ਗਰੀਵੀਅਨ ਸੈੱਲ ਦਾ ਹੈੱਡ ਹੈ ਕੋਈ ਤ੍ਰਿਵੇਦੀ ਕਰਕੇ, ਉਸ ਬੰਦੇ ਨੂੰ ਤੁਸੀਂ ਜਦੋਂ ਫੋਨ ਲਾਓਗੇ ਨਾ, ਉਹ ਕਦੇ ਫੋਨ ਨਹੀਂ ਆਨਸਰ ਕਰਦਾ, ਉੱਥੋਂ ਜਵਾਬ ਆਉਂਦਾ ਮਹਾਰਾਜ ਆਹ ਨੰਬਰ ਲਓ ਇੱਥੇ ਫੋਨ ਕਰੋ, ਅਤੇ ਤੁਸੀਂ ਸਰਕਲਸ ਦੇ ਵਿੱਚ ਚੱਲਦੇ ਹੋ। ਹੁਣ ਉਸ ਦੇ ਬਾਵਜੂਦ ਜਿਲ੍ਹਾ ਇਹ ਕੁਛ ਹੋਇਆ, ਮੈਂ 15 ਅਪ੍ਰੈਲ ਨੂੰ ਪ੍ਰੋਪਰ ਇੱਕ ਹੋਰ ਗਰੀਵੀਅਨਸ ਜਿਹੜੀ ਆ ਉਹ SHO ਦੇ ਅਤੇ ਪੁਨੀਤ ਸ਼ਰਮਾ ਚੌਕੀ ਅਫਸਰ ਦੇ ਖਿਲਾਫ ਜਿਹੜੀ ਹੈ, ਆਈ ਹੈਵ ਸਬਮਿਟਡ ਦੈਟ ਇਨ PMO ਆਫਿਸ ਦੈਟ ਦੀਸ ਪੀਪਲਸ ਹੈਵ ਫਾਲਸ ਫਾਈਲਡ ਅ ਫਾਲਸ FIR ਐਂਡ ਦੇ ਆਰ ਹਰਾਸਿੰਗ ਅਸ। ਉਹ 16th ਨੂੰ ਇਟ ਵਾਜ਼ ਰਿਕਾਰਡਡ ਐਂਡ ਇਟ ਸਟਾਰਟਡ ਵਰਕਿੰਗ ਔਨ ਦੇਅਰ। ਉਸ ਤੋਂ ਬਾਅਦ ਇਹਨਾਂ ਨੇ ਐਕਸ਼ਨ ਤੇਜ਼ ਕਰਤਾ ਸਾਨੂੰ ਪ੍ਰੈਸ਼ਰਾਈਜ਼ ਕਰਨ ਦਾ, ਅਤੇ ਉਸ ਤੋਂ ਬਾਅਦ ਜੋ ਕੁਛ ਹੋਇਆ ਮੀਡੀਆ ਸਾਹਮਣੇ। ਹੁਣ ਇੱਥੇ ਬੰਦਾ ਕਿੱਥੇ ਜਾਏ ਜੇ ਲਾਅ ਹੀ ਪਿੱਕ ਚੁੱਕਿਆ, ਇਨਸਾਫ਼ ਹੀ ਪਿੱਕ ਚੁੱਕਿਆ, ਕਿੱਥੇ ਜਾਈਏ। ਮੈਂ ਬਾਹਰ ਰਹਿੰਦਾ, ਮੈਂ ਕਾਫੀ ਕੰਟਰੀਆਂ 'ਚ ਰਹਿ ਚੁੱਕਿਆ ਹਾਂ, ਵੈਸਟ ਦੀ ਕੰਟਰੀਆਂ ਦੇ ਵਿੱਚ, ਮੈਂ UK ਜਿੰਨੀਆਂ ਤੁਸੀਂ ਨਾਂ ਲਓਗੇ ਮੈਂ ਰਹਿ ਚੁੱਕਿਆ, ਘੁੰਮ ਚੁੱਕਿਆ। ਮੈਂ ਹਰ ਕੰਟਰੀ ਦੇ ਵਿੱਚ ਲਾਅ ਦੇਖਿਆ ਕਿ ਲਾਅ ਇਟ ਵਰਕਸ ਲਾਈਕ ਅ ਲਾਅ। ਪੁਲਿਸ ਇਜ਼ ਦੇਅਰ ਫੋਰ ਯੋਰ ਸੇਫਟੀ, ਨੋਟ ਟੂ ਹਰਾਸ ਯੂ। ਦੇ ਆਰ ਦੇਅਰ ਫੋਰ ਦਾ ਪਬਲਿਕ, ਨੋਟ ਫੋਰ ਦਾ ਗੂਨਸ। ਤੁਹਾਨੂੰ ਬਾਹਰ ਇਹ ਗੁੰਡੇ ਨਹੀਂ ਮਿਲਣਗੇ। ਐਸਾ ਨਹੀਂ ਹੈ ਕਿ ਬਾਹਰ ਲੜਾਈਆਂ ਜਾਂ ਗੈਂਗਸ ਨਹੀਂ ਹੈਗੀਆਂ, ਹਰ ਜਗ੍ਹਾ ਕ੍ਰਾਈਮ ਹੈਗਾ, ਬਟ ਨੋਟ ਦਿਸ ਟਾਈਪ ਆਫ ਕ੍ਰਾਈਮ ਕਿ ਇੱਕ ਆਮ ਆਦਮੀ ਨੂੰ 4 ਗੁੰਡੇ ਪੁਲਿਸ ਮਿਲ ਕੇ ਮਰਵਾ ਦਿੱਤਾ। ਕਿਸੇ ਕੰਟਰੀ 'ਚ ਐਸਾ ਲਾਅ ਤੁਹਾਨੂੰ ਨਹੀਂ ਮਿਲੇਗਾ। ਤੁਸੀਂ ਜਾਓਗੇ, ਪੁਲਿਸ ਤੁਹਾਨੂੰ ਪੂਰਾ ਪ੍ਰੋਟੈਕਟ ਕਰੇਗੀ, ਤੁਹਾਨੂੰ ਸਪੋਰਟ ਕਰੇਗੀ, ਅੱਧੀ ਰਾਤ ਨੂੰ ਵੀ ਅਗਰ ਤੁਸੀਂ ਕਿਤੇ ਰਸਤੇ ਦੇ ਵਿੱਚ ਖੋ ਗਏ ਹੋ ਨਾ, ਤਾਂ ਪੁਲਿਸ ਵਾਲਾ ਤੁਹਾਨੂੰ ਦੇਖੇਗਾ, ਹੀ ਵਿਲ ਟੇਕ ਯੂ ਟੂ ਯੂਅਰ ਹੋਮ, ਹੀ ਵਿਲ ਨੋਟ ਆਸਕ ਯੂ ਕਿ ਤੂੰ ਇੱਥੇ ਕੀ ਕਰੇਗਾ, ਤੈਨੂੰ ਦਾਰੀ ਪੀਤੀ ਹੈਗੀ ਹੈ, ਦੇ ਵਿਲ ਟਰਾਈ ਟੂ ਪ੍ਰੋਟੈਕਟ ਯੂ। ਲੇਕਿਨ ਇੱਥੇ ਪੁਲਿਸ ਕੀ ਕਰਦੀ ਹੈ, ਪੁਲਿਸ ਤੁਹਾਨੂੰ ਉਲਟਾ ਕਰਦੀ ਹੈ, ਜਿੱਧਰੋਂ ਪੈਸੇ ਮਿਲੇ ਉੱਧਰੋਂ ਪੈਸੇ ਖਾਓ, ਦੂਜੇ ਬੰਦੇ ਨੂੰ ਟੋਰਚਰ ਕਰੋ। ਇਹ ਸਿੰਪਲ ਜਿਹਾ ਮਸਲਾ ਇੱਕ ਆਮ ਬੰਦੇ ਨੂੰ ਵੀ ਤੁਸੀਂ ਦੱਸੋਗੇ ਨਾ, ਭਾਈ 2004 ਦੀ ਜਿਸ ਬੰਦੇ ਨੇ ਚੀਜ਼ ਖਰੀਦੀ ਹੈ ਉਹਦਾ ਹੱਕ ਪਹਿਲਾਂ ਕਿ ਜਿਹੜਾ 15 ਸਾਲ ਬਾਅਦ 2019 ਦੇ ਵਿੱਚ ਜਾ ਕੇ ਖਰੀਦ ਰਿਹਾ ਉਹ ਜ਼ਮੀਨ ਉਹਦਾ ਹੱਕ। ਉਸ ਜ਼ਮੀਨ 'ਤੇ 2019 ਵਾਲਾ ਤਾਂ ਹੀ ਹੱਕ ਜਮਾ ਸਕਦਾ ਜੇ ਉਸ ਮਾਲਕ ਨੇ ਬਲਵੀਰ ਸਿੰਘ ਨੇ ਕਿਤੇ ਸੈਨ ਕੀਤੇ ਨਾ, ਭਾਈ ਮੇਰੇ 33 ਮਰਲੇ 'ਚੋਂ ਮੈਂ 7 ਮਰਲੇ 3 ਮਰਲੇ ਇਹ ਦਿੱਤੀ ਹੈ, ਕਿਤੇ ਨਹੀਂ ਦਿੱਤੀ, ਠੀਕ ਹੈ। ਮੈਂ ਮੇਰਾ ਬ੍ਰਦਰ ਨਿਊਜ਼ੀਲੈਂਡ ਰਹਿੰਦਾ, ਉਹ ਇੱਕ ਕਾਰ ਮਕੈਨਿਕ ਹੈ, ਹੀ ਹੈਜ਼ ਅ ਫੈਮਿਲੀ ਆਫ 4 ਚਿਲਡਰਨਸ। ਉਹਦਾ ਛੋਟਾ ਬੱਚਾ 7 ਮਹੀਨੇ ਦਾ ਹੈ, ਉਹਦਾ ਵੱਡਾ ਬੱਚਾ 1.5 ਸਾਲ ਦਾ ਹੈ, ਬੇਟੀ ਉਹਦੀ 4 ਸਾਲ ਦੀ ਹੈ, ਵੱਡੀ ਬੇਟੀ ਉਹਦੀ ਜਿਹੜੀ ਹੈ 12 ਸਾਲ ਦੀ ਹੈ। ਅੱਜ ਉਹਨਾਂ ਨੂੰ ਲਾਅ ਵਾਇਰਿਸ ਕੀਤਾ J&K ਪੁਲਿਸ ਨੇ, ਅਤੇ ਇੰਡੀਆ ਦੇ ਜਿਹੜੇ ਸਿਸਟਮ ਹੈ ਲਾਅ ਇਹਨੇ ਕੀਤਾ। ਮੇਰੇ ਭਰਾ ਦੇ ਡੈਥ ਵਾਰੰਟ 'ਤੇ ਸਾਈਨ ਕਰਨ ਵਾਲੀ ਕੋਰਟ ਦੀ ਅਮਨਦੀਪ ਕੌਰ ਜਿਹੜੀ ਜੱਜ ਹੈ ਉਹ ਰਿਸਪੋਂਸੀਬਲ ਹੈ, ਜਿਹਨੇ ਸਾਰੀ ਪੋਜ਼ਿਟਿਵ ਚੀਜ਼ਾਂ ਨੂੰ ਛੱਡ ਕੇ ਜਿਹੜਾ ਆ ਅਪੋਜ਼ਿਟ ਪਾਰਟੀ ਦਾ ਸਾਥ ਦਿੱਤਾ ਸਿਰਫ ਇੱਕ ਨੈਗੇਟਿਵ ਚੀਜ਼ ਲਈ, ਠੀਕ ਹੈ। ਇਹ ਸਾਰੀ ਰਲੀ ਮਿਲੀ ਭਗਤ ਸਰਕਾਰ ਦੀ ਸਭ ਕੁਛ ਕਰਦੀ।
ਅਸੀਂ ਬਾਹਰਲੀ ਕੰਟਰੀਆਂ 'ਚ ਰਹਿੰਦੇ ਹਾਂ, ਸਵੇਰੇ ਕੰਮ ਕਰਕੇ 8 ਘੰਟੇ ਦੀ ਸ਼ਿਫਟ ਲਾ ਕੇ ਆਉਂਦੇ ਹਾਂ ਨਾ, ਤਾਂ ਸ਼ਾਮ ਨੂੰ ਅੱਖਾਂ ਮੀਟ ਕੇ ਸੋਚਦਾ ਇਹ ਸਟ੍ਰੈਸ ਨਹੀਂ ਹੁੰਦਾ ਕਿ ਯਾਰ ਕਿਸੇ ਗੁਆਂਢੀ ਨੇ ਮੈਨੂੰ ਤੰਗ ਕਰਨਾ ਜਾਂ ਮੇਰੀ ਪ੍ਰੋਪਰਟੀ 'ਤੇ ਕੋਈ ਆ ਜਾਏਗਾ ਜਾਂ ਮੇਰੀ ਗੱਡੀ ਚੋਰੀ ਕਰ ਲਏਗਾ, ਕਦੇ ਨਹੀਂ। ਲੇਕਿਨ ਇੱਥੇ ਜੰਮੂ ਦੇ ਵਿੱਚ ਔਰ ਇਹ ਖਾਸ ਜੰਮੂ ਦੇ ਵਿੱਚ ਇਹ ਹਾਲਾਤ ਹੈ ਕਿ ਜੰਮੂ ਦੇ ਵਿੱਚ ਬੰਦਾ ਜਿਹਦੇ ਕੋਲ ਪ੍ਰੋਪਰਟੀ ਹੈ ਉਹ ਸੌ ਨਹੀਂ ਸਕਦਾ। ਨਹੀਂ ਇਹ ਪਲੋਟ 'ਚ ਨੇ ਕਿਉਂਕਿ ਅਸੀਂ ਸ਼ਹਿਰ ਮੂਵ ਹੋਏ ਹਾਂ, ਸਾਡੀ ਜੱਦੀ ਜ਼ਮੀਨ ਹੈ ਮੇਰੇ ਦਾਦੇ ਦੀ ਪਿੰਡ ਮਾਣੇ ਦੇ ਵਿੱਚ, ਤਰੇਵੇ ਦੇ ਵਿੱਚ ਮੇਰੇ ਪਿਓ ਨੇ ਜ਼ਮੀਨ ਖਰੀਦੀ ਹੈ ਜਿਹੜੀ ਅਸੀਂ ਵਾਹਨੇ ਵੀ ਆਏ ਹਾਂ, ਕਦੇ ਠੇਕੇ 'ਤੇ ਵੀ ਦੇਈਦੀ ਹੈ। ਮੇਰੇ ਪਿਓ ਨੂੰ ਜ਼ਮੀਨ ਦਾ ਸ਼ੌਂਕ ਸੀ, ਜ਼ਮੀਨਦਾਰ ਦਾ ਪੁੱਤਰ ਸੀ, ਤਾਂ ਉਹਨੇ ਆਪਣੇ ਕੋਲ ਇੱਥੇ ਲੈ ਲਈ। ਉਸ ਟਾਈਮ ਜ਼ਮੀਨ ਦਾ ਮੁੱਲ ਹੀ ਕੁਛ ਨਹੀਂ ਹਾਂ, ਤਾਂ ਅਗਲੇ ਨੇ ਆਣ ਕੇ ਆਪਣਾ ਵੀ ਲਾ ਲਿਆ, ਜੋ ਜਿਹਦੇ ਕੋਲੋਂ ਭੈਣ ਭਰਾ ਸਹੁਰੇ ਕੋਲੋਂ ਲੱਭਾ ਲੈ ਗਿਆ ਭਾਈ ਆਪਣੇ ਲਈ ਲਾ ਲਿਆ। ਅੱਜ ਜ਼ਮੀਨ ਦਾ ਮੁੱਲ ਬਣ ਗਿਆ, ਜ਼ਮੀਨਾਂ ਖਾਲੀ ਪਈਆਂ ਨੇ ਕਿਸੇ ਦੀ। ਮੈਂ ਕਹਿੰਦਾ ਅਗਰ ਗਵਰਨਮੈਂਟ ਦਾ ਲਾਅ ਇੰਨਾ ਮਜ਼ਬੂਤ ਹੋਵੇ, ਜ਼ਮੀਨ ਖਾਲੀ ਰਹੇ ਪਈ ਕਿਸੇ ਦੀ, ਕੋਈ ਪ੍ਰੋਪਰਟੀ ਤੁਹਾਡਾ ਫੋਨ ਪਿਆ ਹੈ ਇੱਥੇ, ਕਿੱਦਾਂ ਕੋਈ ਲੈ ਜੇ ਚੁੱਕ ਕੇ? ਨਹੀਂ ਲਿਜਾ ਸਕਦਾ ਕਿਉਂਕਿ ਤੁਹਾਡਾ ਲਾਅ ਮਾੜਾ ਹੈ। ਸਰ ਇੱਕ ਸਵਾਲ ਮੈਂ ਆਪਕੋ ਪੁੱਛ ਸਕਤੇ ਹਾਂ ਕਿ ਭਾਈ ਨੇ ਜੋ ਬਾਤੇਂ ਯਹਾਂ ਪੇ ਕਹੀਂ, ਹਰ ਵਾਰ ਇਹ ਵਿਵਾਦ ਜੋ ਹੈ ਵੋ ਦੇਖਨੇ ਕੋ ਆਤਾ ਹੈ, ਜ਼ਮੀਨ ਕੀ ਸੀਗੀ ਔਰ ਆ ਕੋਈ ਜਾਤਾ ਹੈ, ਔਰ ਮਗਰ ਅਬ ਯਹਾਂ ਪਰ ਜਿਸ ਤਰ੍ਹਾਂ ਸੇ ਦੁਰਭਾਗਯਪੂਰਨ ਪਲ ਰਹਾ ਕਿ ਅਵਤਾਰ ਸਿੰਘ ਨੇ ਆਪਣੀ ਜਾਨ ਜੋ ਹੈ ਇਸਮੇ ਗਵਾਈ, ਮੌਕੇ ਪੇ ਅਗਰ ਉਸਕੀ ਜਾਨ ਬਚਾਈ ਜਾਤੀ, ਉਸੇ ਸਹੀ ਸਮੇਂ ਪੇ ਹੋਸਪਿਟਲਾਈਜ਼ ਕੀਆ ਜਾਤਾ, ਪੁਲਿਸ ਪ੍ਰਸ਼ਾਸਨ ਕੀ ਟੀਮੇ ਉਸ ਸਮੇਂ ਮੌਕੇ ਪੇ ਥੀ, ਤੋ ਕਹੀਂ ਨਾ ਕਹੀਂ ਕਈ ਸਵਾਲ ਜੋ ਹੈ ਵੋ ਪਰਿਵਾਰ ਦੁਆਰਾ ਯਹਾਂ ਪੇ ਖੜੇ ਕੀਏ ਜਾ ਰਹੇ ਹੈ, ਉਸਕੇ ਚਲਤੇ ਆਜ ਨੈਸ਼ਨਲ ਹਾਈਵੇ ਜੋ ਹੈ ਉਸੇ ਪਰਿਵਾਰ ਦੁਆਰਾ ਬੰਦ ਰੱਖਾ ਗਿਆ ਹੈ, ਔਰ ਪੁਲਿਸ ਕਾ ਬੜਾ ਅਮਲਾ ਜੋ ਹੈ ਵੋ ਆਪਕੋ ਯਹਾਂ ਪੇ ਨਜ਼ਰ ਆਏਗਾ। ਹਰ ਕੋਈ ਯਹਾਂ ਅਵਤਾਰ ਸਿੰਘ ਕੇ ਲੀਏ ਜੋ ਹੈ ਵੋ ਸੜਕੋਂ ਪੇ ਉਤਰਾ ਹੈ, ਇੱਕ ਹੀ ਮੰਗ ਕਿ ਯਹਾਂ ਪਰ ਜੋ ਹੈ ਵੋ ਇਨਸਾਫ ਹੋ, ਔਰ ਉਸਕੇ ਚਲਤੇ ਆਜ ਹਰ ਇੱਕ ਸ਼ਖਸ ਜੋ ਹੈ ਸੜਕੋਂ ਪਰ ਨਿਕਲਾ ਹੁਆ। ਕੁਛ ਨਹੀਂ ਹੋ ਸਕਦਾ ਤੇ ਫਿਰ ਇਹ ਪ੍ਰਸ਼ਾਸਨ ਦਾ ਕੰਮ ਵੀ ਇਹ ਸਿਵਲ ਸੁਸਾਇਟੀ ਕਰੇਗੀ, ਕਿਉਂਕਿ ਸਿਵਲ ਸੁਸਾਇਟੀ ਹੀ ਇੱਕ ਤੁਹਾਨੂੰ ਇੱਥੇ ਤੱਕ ਪਹੁੰਚਾਇਆ ਇਹਨਾਂ ਲੋਕਾਂ ਨੂੰ, ਕਿਉਂਕਿ ਪ੍ਰਸ਼ਾਸਨ LG ਪ੍ਰਸ਼ਾਸਨ ਵੀ ਫੇਲ ਹੋ ਚੁੱਕਿਆ, ਤੇ ਆਪ ਜੀ ਨੂੰ ਇੱਕੋ ਬੇਨਤੀ ਹੈ ਜੀ, ਇਹ ਗੁੱਲਾ ਸ਼ਾਹ ਹੋਇਆ ਡੁੱਲਾ ਸ਼ਾਹ ਹੋਇਆ, ਇਹਨਾਂ ਲੋਕਾਂ ਨੂੰ ਵਾਰ ਵਾਰ PSA ਨਹੀਂ ਚਾਹੀਦਾ, ਇਹਨਾਂ ਨੂੰ ਫਾਂਸੀ ਚਾਹੀਦੀ ਹੈ, ਫਾਂਸੀ। ਇਹ ਲੋਕਾਂ ਨੂੰ ਫਾਂਸੀ ਦਿੱਤੀ ਜਾਏਗੀ ਤਾਂ ਹੀ ਗੱਲ ਬਣੇਗੀ। ਤੇ ਬਾਈ ਇਹ ਜਿਹੜਾ ਤੁਸੀਂ ਪੁਲਿਸ ਡਿਪਾਰਟਮੈਂਟ ਸਾਡੇ ਪਬਲਿਕ ਦੇ ਨਾਲ, ਜੰਮੂ ਦੇ ਲੋਕਾਂ ਦੇ ਨਾਲ, ਜੰਮੂ ਦੇ ਇਹ ਸੀਨੀਅਰ ਸਿਟੀਜ਼ਨ ਦੇ ਲੋਕਾਂ ਦੇ ਨਾਲ, ਇਹ ਜੰਮੂ ਦੇਸ਼ ਭਗਤਾਂ ਦੇ ਨਾਲ, ਇਹ ਜਿਹੜੀ ਬੇਇਨਸਾਫੀ ਪੁਲਿਸ ਡਿਪਾਰਟਮੈਂਟ ਕਰ ਰਹੀ ਹੈ ਔਰ ਜੰਮੂ ਕਸ਼ਮੀਰ ਦਾ ਪ੍ਰਸ਼ਾਸਨ ਕਰ ਰਿਹਾ, ਅਸੀਂ ਇਹਨਾਂ ਨੂੰ ਵਾਰਨ ਕਰਦੇ ਹਾਂ, ਔਰ ਵਾਰਨ ਕਰਦੇ ਹਾਂ ਔਰ ਕਹਿੰਦੇ ਹਾਂ ਕਿ ਬਾਈ ਇਹ ਦੇਸ਼ ਸਾਡੇ ਗੁਰੂ ਤੇ ਫਕੀਰਾਂ ਨੇ ਕੁਰਬਾਨੀ ਦੇ ਕੇ ਇਹ ਦੇਸ਼ ਲਿਆ ਜੀ, ਇਹ ਦੇਸ਼ ਨੂੰ ਦੇਸ਼ ਦੀ ਆਜ਼ਾਦੀ ਕਰਾਉਣ ਵਾਸਤੇ ਸਾਡੇ ਗੁਰੂ ਤੇ ਫਕੀਰਾਂ ਨੇ ਇਹ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਲਈ, ਤੇ ਇਸ ਦੇਸ਼ ਦੇ ਵਿੱਚ ਇਹੋ ਜਿਹੇ ਪੈਨਿਕ, ਇਹੋ ਜਿਹੇ ਪੁਲਿਸ ਆਫਿਸਰ, ਇਹੋ ਜਿਹੇ ਦੱਲੇ, ਇਹੋ ਜਿਹੇ ਪ੍ਰਸ਼ਾਸਨ ਦੇ ਵਿੱਚ ਦਲਾਲ ਬੈਠੇ ਦੇ ਹਨ, ਇਹੋ ਜਿਹੇ ਰਿਟਾਇਰਡ ਬਿਊਰੋਕਰੇਟਸ ਜੋ ਬੈਠੇ ਦੇ ਹਨ, ਇਹਨਾਂ ਨੂੰ ਤੁਰੰਤ ਇਹਨਾਂ ਦੇ ਉੱਪਰ ਨਿਕੇਲ ਪਾਈ ਜਾਏ, ਇਹਨਾਂ ਨੂੰ 302 ਦੇ ਅਧਿਉਤ ਦੇ ਵਿੱਚ ਅਰੈਸਟ ਕੀਤਾ ਜਾਏ, ਤੇ ਮੇਰੀ ਇਹੋ ਹੀ ਡਿਮਾਂਡ ਹੈ। ਗੁੱਸਾ ਜੋ ਹੈ ਵੋ ਇਸ ਸਮੇਂ ਪ੍ਰਸ਼ਾਸਨ ਪਰ ਹੈ, ਕਿਉਂਕਿ ਜਿਸ ਤਰ੍ਹਾਂ ਸੇ ਉਸ ਸਮੇਂ ਕੀ ਵੀਡੀਓ ਜੋ ਹੈ ਵੋ ਵਾਇਰਲ ਹੋਈ ਹੈ, ਕਾਫੀ ਚਿੰਤਾ ਕਾ ਵਿਸ਼ੇ ਹੈ ਕਿ ਆਖਿਰਕਾਰ ਪੁਲਿਸ ਕੀ ਮੌਜੂਦਗੀ ਮੇਂ ਇਤਨਾ ਬੜਾ ਹਾਦਸਾ ਜੋ ਹੈ ਵੋ ਕਿਸ ਤਰ੍ਹਾਂ ਸੇ ਹੋ ਗਿਆ। ਅਗਰ ਉਸ ਸਮੇਂ ਇਹ ਮਾਮਲਾ ਜੋ ਹੈ ਉਸਕੀ ਨਾਜ਼ੁਕਤਾ ਕੋ ਦੇਖਾ ਗਿਆ ਹੋਤਾ, ਤੋ ਆਜ ਸਥਿਤੀ ਜੋ ਥੀ ਵੋ ਕੁਛ ਹੋਰ ਰਹਿਤੀ, ਮਗਰ ਦੁਰਭਾਗਯਪੂਰਨ ਕਿ ਪਰਿਵਾਰ ਦੁਆਰਾ ਆਜ ਯਹਾਂ ਪੇ ਗੰਭੀਰ ਆਰੋਪ ਜੋ ਹੈ ਵੋ ਪ੍ਰਸ਼ਾਸਨ ਪੇ ਲਗਾਏ ਜਾ ਰਹੇ ਹੈ, ਔਰ ਉਸੀ ਕੇ ਚਲਤੇ ਆਜ ਯਹਾਂ ਪੇ ਪੂਰਨ ਰੂਪ ਸੇ ਰੋਡ ਜੋ ਹੈ ਵੋ ਬੰਦ, ਜੰਮੂ ਕਸ਼ਮੀਰ ਪੁਲਿਸ ਕੇ ਸਾਥ ਸਾਥ CRT ਫੋਰਸਿਸ ਕੋ ਜੋ ਹੈ ਵੋ ਯਹਾਂ ਪੇ ਲਗਾ ਦਿਆ ਗਿਆ ਹੈ।
और किसी तरह से भी आपको ये चौराया अगर आपको दिखा दूं तो ये चौराया जो है ये मेन ग्रेटर क्लास का चौराया रहता है जिस जो कि मेन हाईवे का रहता है और एडजॉइनिंग रोड जो है वो यहाँ पर और वहीं आप देख सकते हैं परिवार का हर एक सदस्य जो है वो इस समय सड़कों पर है। जब डेथ हुई 12 बजे रात को मैं चला हूँ। हाँ जी अच्छा ये देखा गया क्या सिस्टम इधर? ये हमारे से इधर कोई मतलब सिस्टम नहीं है, यहाँ पे सब सिस्टम खत्म हो गया। तो आपको लगता है कि पुलिस कुछ नहीं आम आदमी के लिए? कुछ नहीं है क्या आम आदमी मतलब न्यूजीलैंड 4 बच्चे रह गए, उसके छोटे छोटे बच्चे रह गए क्या उसका अभी बीबी उसकी उधर ही अभी इधर आ रही है और उन्होंने 1.5 साल का 2 बेटियां भी चलेगी बड़ी 2-3 हो गए आ नहीं रहे। खरीद ली पुलिस को? हाँ जी खरीदा हुआ सब खरीदा हुआ उसने पिछोटम ने खरीदा हुआ सबने खरीदा हुआ तक बिके हुए सब बिके हुए हैं। इसमें क्या करना बड़े बड़े बिके हुए हैं क्या? नमस्कार जो पुलिस की तरफ क्या बातचीत अब हो रही है, पुलिस क्या कह रही है? तो परिवार उस समय की जो मौजूदा तस्वीरें हैं आप देखिए, पुलिस प्रशासन के अधिकारियों के फोटो जो है वो भी यहाँ पर लेकर परिवार जो है वो बैठा हुआ है। काफी रोष इस समय एडमिनिस्ट्रेशन के खिलाफ लोगों का, अगर मौका उस समय संभाला गया होता तो आज स्थिति जो है वो कुछ और होती। पुलिस प्रशासन और खासकर एडमिनिस्ट्रेशन से भी अपील रहेगी कि फास्ट ट्रैक पे जो है वो इस केस को देखा जाए। जिस तरह से आज की अपडेट सामने आई है कि गोला शाह पे जो है वो PSA जो है वो लगाया गया, उसके साथ साथ एक सब इंस्पेक्टर को जो है वो सस्पेंड किया गया है। कार्रवाई से संतुष्ट जो है परिवार अभी तक नहीं है, परिवार की अभी भी कई मांगे हैं जिसके चलते परिवार ने आज नेशनल हाईवे जो है वो पूर्ण रूप से जो है वो बंद कर दिया है। अब आम जनता जो है वो भी अपनी राय जो है वो जरूर साझा करिएगा कि जिस तरह से पुलिस प्रशासन पे गंभीर आरोप जिस लग रहे हैं उसको लेके आपका क्या कुछ कहना, और हर बार जमीनी विवाद में जो समय लगता है उस समय के चलते कई जाने जो हैं वो जा चुकी हैं और अब परिवार द्वारा जो है एक बड़ा प्रदर्शन यहाँ पे किया जा रहा है। अब ये किस तरह से प्रशासन जो है इन्हें संतुष्ट कर पाती है ये तो फिलहाल देखने वाली बात होगी, मगर फिलहाल अवतार सिंह एक जवान बेटा जो है वो परिवार ने खो दिया है और इस समय सगे संबंधियों के साथ साथ मोहल्ले के लोग जो हैं स्थानीय लोग जो हैं वो इस प्रदर्शन में जो हैं वो शामिल हो चुके हैं। अपील की जल्द से जल्द फास्ट ट्रैक और इस मामले को जो है वो लिया जाए और इसमें जो भी कल्प्रिट्स हैं उनके खिलाफ सख्त से सख्त कार्रवाई जो है वो हो ताकि आने वाले समय में यानी कि भविष्य में फिर इस तरह के हादसे जो है वो देखने को ना मिले। देखते रहिए जेके चैनल, मुझे महेंद्रजीत सिंह और मेरे कैमरा पर्सन रघु को दीजिए इजाजत, नमस्कार।